पहुंच चुके हैं आगरा। कहते हैं कि एंट्री 5 बजे तक है। अच्छा फिलहाल हूँ अपना उधरों उतना दूरों देख के आ जाएंगे फिर नेक्स्ट डे कर लेंगे इतने अतर रात रुकना ही आप तो फिर सवेरे आवेंगे देखें कह जी आएगी स्वाद आएगी पूरी पूरी जी। इधर अपनी बिरयानी आ चुकी है करो फिर शुरू मुहूर्त कौन करेगा चिमचा नहीं आना खाओ यार। सत श्री अकाल जी सारिआं नूं वैलकम बैक टू माई न्यू वीडियो। सो गाइज़ होप करते तुसीं सारे वधिया होवोगे ते आपां वी वधिया वा ते आपां तुहानूं जिद्दां पता कि आपां तां आगरा आए हां राती आपां आगरा पहुंचेंगे ही ते हुण आपां जावांगे ताजमहल। की कहना चाहोगे फिर किद्दां लगा आगरा? बहुत वधिया लगा टूर अज दा ते कल जिद्दां वृंदावन आपां होली मनाई ओह बहुत ही मज़ा आया सानूं ते आपां पूरे दर्शन कीते अंदर सारे बाकी आपां किन्ना कुछ दिखाया नहीं आपां जिहड़ा आपां घूमे सारे किते घूमे हां ते हुण आपणा उधर हैगा ताजमहल ताजमहल इतों तो नहीं वो वेद पे। अच्छा तो उत्थे जाने तो नाले आप भी देखते हैं नाले तुम भी दिखाने चलो फिर चलिए चलो चलो बस पहले ले आप आ गए जी इतने ताजमहल की एंट्री तो जाके वेखते हैं हमने बंदर खोह के लै चला जी साढ़े मैं फटाफट मोबाइल तक हाथ रख लिया मैं क्या शायद पता मगन हो गए कढ़वा चेक करवा सारा सही है ना डॉक्टर साहब आए हुए आप आ गए अंदर हूं लोकर गई लोकर तो है लोकर करना की होली खेड होंगे जी मुंडे इधर आप एंटर होने लगे हूँ अंदर तो अज की टिकट तुम दस दिए अज की टिकट फ्री है होली करके एंट्री फ्री है देखते हैं पता नहीं फ्री है कि नहीं है सूँ पता लगा कि फ्री है अज तो जाके देखते हैं अंदर 250 रुपया ना उतरा तो जो इस तरह हो जाए गलबात तो फ्री है। वेलकम टू वैस्टर्न गेट सेंटर इधर चैकिंग होनी है आंटी चैकिंग होनी के पता नहीं टिकट लैनी पैनी है चैकिंग होनी है यार माड़ी माड़ी आप एंटर कर चुके हैं चैकिंग हो गई है बिस्कुट चुके हैं उधर फौजी भी लगी हुई लाइन फिर असली लगी असली है पुतला थोड़ी है आ पता नहीं क्यों इन्होंने गेट बनाए हुए कमरे बंदरों से सावधान इतने भी अच्छा पता नहीं सावधान रहिए फिर के रहना ही पैना। ऑल राइट टू बी डिक्लेयर द वंडर ऑफ द वर्ल्ड है भाई मेन एंट्री गेट और उधर ताजमहल दिखाने हैं बाद तुम अंदर चांदे चांदे दिखाने इधर सारे फोटो फोटोग्राफर कह लो गए कितनी बड़ी बिल्डिंग है दो मंजिला ही वेला कि वे दो मंजिला ही बस तो सामने ताजमहल तो ताजमहल की इतना खासियत हैगी एक देखी अभी अगे जाई जाना उन्हें छोटा ही जाना फोटो जो व्डा आ जाना इन्हें छोटा ही जाना अगे जाते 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 लो जी क्या बात है मत्था टेक ला वेला राजे की कुछ बना गई आप लागे जाने तो उत्थे तुहानूं सारा लागे जाके दिखाने इधर बहुत ही मजा आ रहा खलोते इतना बना रहे
ਇੱਧਰ ਫੁਆਰੇ ਪਰ ਅੱਜ ਬੰਦ ਕੀਤੇ ਹੋਏ ਨੇ ਹਨਾ ਫੁਆਰੇ ਘੱਟ ਚੱਲਣ ਦੇ ਤੇ ਹੁਣ ਆਪਾਂ ਲਾਗੇ ਆ ਗਏ ਆ ਤੇ ਅੰਦਰ ਜਾ ਕੇ ਦੇਖਦੇ ਆ ਆਪਾਂ ਸਾਰਾ ਕਿਦਾਂ ਦਾ ਪਾ ਲਓ ਫਿਰ ਪੈਰਾਂ ਦੇ ਕਿ ਬਾਅਦ ਚ ਜਾ ਕੇ ਪਾਈਦੇ ਅੱਗੇ ਜਾ ਕੇ ਪਾਈਦਾ ਤੇ ਆ ਪਾ ਕੇ ਜ਼ਰੂਰ ਜਾਣਾ ਹੁੰਦਾ ਕਿਉਂਕਿ ਅੰਦਰ ਦੀ ਫਿਰ ਸਫਾਈ ਨੂੰ ਭੰਗ ਨਹੀਂ ਕਰਦੇ ਉਹਨੂੰ ਪੂਰਾ ਸਾਫ਼ ਰੱਖਦੇ ਆ ਸਾਰੇ ਆ ਪਾ ਕੇ ਦਿੰਦੇ ਇੱਧਰੋਂ ਐਂਟਰੀ ਆ ਪਹਿਲੇ 200 ਰੁਪਏ ਟਿਕਟ ਹੈਗੀ ਸੀ ਨਾ ਤੇ ਹੁਣ ਅੱਜ ਫ੍ਰੀ ਆ ਹੋਲੀ ਕਰਕੇ ਤੇ ਲੋਕੀ ਉੱਥੇ ਹੀ ਪਾਈ ਜਾਂਦੇ ਆ ਇੰਨਾ ਨਹੀਂ ਪਤਾ ਉੱਥੇ ਫਿਰ ਮਿੱਟੀ ਲੈ ਕੇ ਅੰਦਰ ਆਉਂਦੇ ਇੱਥੇ ਪਾਓ ਵਾਓ ਬਿਊਟੀਫੁਲ ਓਕੇ ਚਲੋ ਚਲੀਏ ਅੰਦਰ ਬੂਟ ਬੜੇ ਵਧੀਆ ਮੇਰੇ ਤੇਰਾ ਲਿਫਾਫਾ ਕਹਾਂ ਹੈ ਉਹਨੇ ਨਹੀਂ ਪਾਇਆ ਓ ਸ਼ਿਟ ਚਲੀਏ ਆਇਓ ਅੰਦਰ ਲਓ ਜੀ ਆਪਾਂ ਆ ਗਏ ਬਿਲਕੁਲ ਲਾਗੇ ਤੇ ਸਾਰਾ ਐਡਾ ਇੱਧਰੋਂ ਦੀ ਜਾ ਕੇ ਅੰਦਰ ਜਾਂਦੇ ਹੁਣ ਅੰਦਰ ਚਲੀਏ ਕਿ ਪਹਿਲਾਂ ਫੋਟੋ ਖਿੱਚਣੇ ਇੱਥੇ ਅੰਦਰ ਹੀ ਚਲੀਏ ਮੁੱਖ ਮਕਬਰੇ ਕੇ ਅੰਦਰ ਫੋਟੋਗ੍ਰਾਫੀ ਮਨਾ ਹੈ ਨਾ ਇਸ ਲਈ ਪਹਿਲਾਂ ਹੀ ਖਿੱਚ ਲਓ ਇੱਧਰੋਂ ਦੀ ਐਂਟਰੀ ਔਰ ਕਲਾਕਾਰੀ ਕਲਾਕਾਰੀ ਦੇਖੇ ਜੀ ਇੱਧਰ ਇੰਨੀ ਵਧੀਆ ਉੱਥੇ ਕਲਾਕਾਰੀ ਹੈਗੀ ਆਹ ਵੇਖੋ ਕਿੰਨੀ ਵਧੀਆ ਗੱਲ ਹੈ ਉਹਨਾਂ ਦੀ ਮਜ਼ਾਰ ਹੈਗੀ ਹੈ ਜਿਹੜੀ ਮਜ਼ਾਰ ਹੁੰਦੀ ਪੱਥਰ ਵੱਖਰੇ ਵੱਖਰੇ ਬਣਾਏ ਆ ਸਾਰੇ ਵੱਖਰੇ ਵੱਖਰੇ ਦੇਸ਼ਾਂ ਦੇ ਵਿੱਚ ਪੱਥਰਾਂ ਦੇ ਉੱਤੇ ਫੁੱਲ ਕਿਤਰਾ ਕਿੱਡੇ ਵਧੀਆ ਬਣਾਏ ਇਹਨਾਂ ਨੇ ਪੁਰਾਣੇ ਟਾਈਮ ਦੇ ਇਹਦਾ ਐਕਸਿਟ ਗੇਟ ਹੈ ਇੱਧਰੋਂ ਅਸੀਂ ਬਾਹਰ ਆ ਗਏ ਹੁਣ ਉੱਤੇ ਵੀ ਡਿਜ਼ਾਇਨ ਹੀ ਡਿਜ਼ਾਇਨ ਹੈਗੇ ਸਾਰੇ ਕਿਤੇ ਚੱਲ ਕੇ ਅਤੇ ਉੱਧਰ ਇੱਕ ਹੋਰ ਮਹਿਲ ਹੈਗਾ ਉੱਧਰ ਵੀ ਜਾਣਾ ਨਾ ਆਪਾਂ ਉੱਧਰ ਵੀ ਜਾ ਕੇ ਦੇਖਦੇ ਹਾਂ ਅਤੇ ਪਹਿਲੇ ਇਹ ਸਾਰਾ ਰੈੱਡ ਹੁੰਦਾ ਸੀ ਇਹਨਾਂ ਨੇ ਉਹ ਮੈਚ ਨਹੀਂ ਸੀ ਖਾਂਦਾ ਅਤੇ ਫਿਰ ਉਹਨਾਂ ਨੇ ਸਪੈਸ਼ਲ ਪੱਥਰ ਲਵਾਇਆ ਇਹਦੇ 'ਤੇ ਸੰਗਮਰਮਰ ਪੱਥਰ ਹੀ ਲਵਾਇਆ ਅਤੇ ਆਹ ਜਿਹੜੀਆਂ ਖਿੜਕੀਆਂ ਬੰਦ ਖਿੜਕੀਆਂ ਹੈਗੀਆਂ ਉਹ ਬੰਦ ਕਰਾਤੀਆਂ ਪੂਰੀਆਂ ਪਹਿਲੇ ਘਰ ਸੀ ਨਾ ਘਰ ਵਾਂਗੂ ਹੈਗਾ ਸੀ ਪੂਰਾ ਪਹਿਲੇ ਮੈਂ ਕਿਹਾ ਘਰ ਵਾਂਗੂ ਹੁੰਦਾ ਸੀ ਨਾ ਪੂਰਾ ਅਤੇ ਉਹ ਫਿਰ ਉਹਨਾਂ ਨੇ ਬੰਦ ਕਰਾ ਕੇ ਇੱਕ ਮਤਲਬ ਸ਼ੋ ਪੀਸ ਵਾਂਗੂ ਕਰਤਾ ਇਹਨੂੰ ਅਤੇ ਇੱਥੇ ਪੱਥਰ ਚੜਵਾ ਕੇ ਇਹਨਾਂ ਨੇ ਸਾਰਾ ਮੈਚਿੰਗ ਜਿਹਾ ਹੋ ਗਿਆ ਅਤੇ ਨਾਲ ਵਾਈਟ ਵਾਈਟ ਮਾਰ ਉਹੀ ਲਵਾ ਦਿੱਤਾ ਸੰਗਮਰਮਰ ਪੱਥਰ ਸਾਰੀ ਗਰਾਊਂਡ ਆ ਜਿਹੜੀ ਇਹਦੇ 'ਚ ਕਮਰੇ ਹੀ ਕਮਰੇ ਆ ਥੱਲੇ ਅਤੇ ਉਹ ਮਤਲਬ ਬਿਲਕੁਲ ਹੀ ਸਰਕਾਰ ਨੇ ਬੰਦ ਕੀਤਾ ਹੋਇਆ ਉਹ ਪੁਰਾਣੇ ਟਾਈਮ ਦਾ ਹੀ ਕਦੀ ਵੀ ਨਹੀਂ ਵਿਖਾਇਆ ਕਿਸੇ ਨੂੰ ਸਾਰੀ ਜਗ੍ਹਾ ਨਾ ਪਿੱਛੇ ਗੰਦੀ ਹੁੰਦੀ ਸੀ ਤੇ ਸਾਰੀ ਸਾਫ਼ ਕਰਵਾਈ ਕਿਸੇ ਨੇ ਮਤਲਬ ਕਾਫੀ ਬੜਾ ਗੰਦ ਪਾ ਲੈਂਦੇ ਸੀ ਤੇ ਫਿਰ ਉਹ ਸਾਰਾ ਸਾਫ਼ ਕਰਵਾਇਆ ਉਧਰ ਹੈਗਾ ਕੋਈ ਮਹਿਲ ਜਿਹਾ ਨਹੀਂ ਹੋਟਸਪੋਟ ਨਹੀਂ ਆਪਣਾ ਗੂਗਲ ਖੋਲੋ ਅਤੇ ਆਪਾਂ ਗੂਗਲ ਖੋਲ ਕੇ ਵੇਖਣ ਲੱਗੇ ਆ ਸਾਰਾ ਕੀ ਲਿਖਿਆ ਟ੍ਰਾਂਸਲੇਟਰ ਥੋੜ੍ਹੀ ਕੱਢਣਾ ਵਾ ਉਹ ਫੇ ਹੁਣ ਆਪਾਂ ਇੱਥੇ ਕਾਫੀ ਦੇਖ ਲਿਆ ਕਿੱਦਾਂ ਕਿੱਦਾਂ ਲੱਗਾ ਵਧੀਆ ਲੱਗਾ ਵਧੀਆ ਬਣਿਆ ਬਹੁਤ ਵਧੀਆ ਲੱਗਾ ਵਧੀਆ ਬਣਿਆ ਨਾ ਬਹੁਤ ਵਧੀਆ ਸਾਫ਼ ਸੁਥਰਾ ਜਿਹਾ ਪਹਿਲੀ ਗੱਲ ਤਾਂ ਆ ਜਿਹੜੇ ਆਪਾਂ ਆਏ ਨਾ ਆਪਾਂ ਪੈਰਾਂ 'ਚ ਇੰਨਾ ਕਰਕੇ ਮਿੱਟੀ ਨਹੀਂ ਅੱਗੇ ਅੰਦਰ ਆਉਣ ਦਿੰਦੇ ਉਹ ਬਿਲਕੁਲ ਸਾਫ਼ ਕਿਉਂਕਿ ਇੰਨਾ ਵੱਡਾ ਪੋਚਾ ਕਿ ਨਹੀਂ ਲਾਉਣਾ ਕੰਮ ਵਾਲੀ ਨੇ ਕਹਿਣਾ 25,000 ਤਨਖਾਹ ਦੇ ਦਿਓ ਇੱਕ ਦਿਨ ਦੀ ਦਿਹਾੜੀ ਦੇ ਦਿਓ 25-30,000 ਦਿਹਾੜੀ ਦੇ ਦਿਓ ਅਤੇ ਉੱਧਰ ਜਾਂਦੇ ਆਪਾਂ ਯਾਰ ਇੱਕ ਹਨਾ ਉੱਧਰੋਂ ਬੰਦ ਰੱਖਿਓ ਹਾਂ ਉੱਧਰ ਵੇਖ ਆਉਂਦੇ ਹਾਂ ਗਿੱਲਾ ਹੋਏ ਨਾ ਬਾਏ ਨੇ ਕਹਿਣਾ ਸੁੱਕਣੇ ਪਾਇਆ ਹੁਣ ਰੁਕ ਜਾਓ ਹੁਣ ਨਹੀਂ ਨਹੀਂ ਅੱਜ ਦੋ ਦਿਨ ਬਾਅਦ ਚੱਲ ਆਉਂਦੇ ਕਿੰਨਾ ਟਾਈਮ ਲੱਗਣਾ ਇੱਕ ਦਿਨ 'ਚ ਥੋੜ੍ਹੀ ਲੱਗ ਜਾਣਾ ਸਗੋਂ ਅਤੇ ਹੁਣ ਅਸੀਂ ਇੱਥੇ ਵੇਖ ਲਿਆ ਸਾਰਾ ਉੱਧਰਲੇ ਪਾਸੇ ਜਾਂਦੇ ਹਾਂ ਉਹ ਜਿਹੜਾ ਪਾਏ ਸੀ ਆਪਾਂ ਇਹ ਲਾਉਣ ਦਾ ਇੱਥੇ ਸਿਸਟਮ ਹੈਗਾ ਬੂਟਾਂ ਦੀਆਂ ਜਰਾਬਾਂ ਬੂਟਾਂ ਦੀਆਂ ਜਰਾਬਾਂ ਬੂਟਾਂ ਦੇ ਮਾਸਕ ਸੌਂ ਜਾਈ ਜਾਈਂਦੇ ਫਰੀ ਜਾਈਂ ਚਲੋ ਨਹੀਂ ਨਹੀਂ ਫਾੜ ਮੈਨੇ ਫਾੜ ਦਿਆ ਦੋ ਕੈਸੇ ਦੇਂਗੇ ਉਹ
ਇਹਨਾਂ ਨੇ ਪਾਈ ਨਹੀਂ ਥੋੜਾ ਫੜ ਕੇ ਫੇਂਕ ਤੇ ਕਹਿੰਦਾ ਸਾਨੂੰ ਕਹਿੰਦਾ ਉਹ ਜਿਹੜੇ ਤੁਸੀਂ ਲਾਤੇ ਆ ਉਹ ਧੋ ਕੇ ਇਹਨਾਂ ਨੇ ਫੇਰ ਪਾ ਦੇਣੇ ਆ ਇਤਨਾ ਥੋੜੀ ਹੋ ਸਕਦਾ ਜਿੰਨੇ ਉਹਨਾਂ ਜੂਸ ਨਿਕਲ ਗਿਆ ਹਨਾ ਤੇ ਇੱਧਰ ਹੁਣ ਆਪਾਂ ਆਹ ਵਾਲੀ ਜਗ੍ਹਾ ਤੇ ਆਏ ਆ ਜਿਹੜਾ ਬਲੂਆ ਪੱਥਰ ਦਾ ਬਣਿਆ ਹੋਇਆ ਰੈਡ ਆ ਯਾਰ ਇੱਥੇ ਨਿਸ਼ਾਨ ਬੜੇ ਪਏ ਕਾਲੇ ਕਾਲੇ ਮਹਿਮਾਨਖਾਨਾ ਹੈਗਾ ਤੇ ਉਹ ਪਤਾ ਨਹੀਂ ਕਾਹਦੇ ਨਿਸ਼ਾਨ ਪਏ ਆ ਤੁਹਾਨੂੰ ਇੱਕ ਚੀਜ਼ ਵਿਖਾਵਾਂ ਆਇਓ ਆਇਓ ਉਹ ਵੀ ਛੱਤਾ ਦੇਖਿਆ ਕਿਉਂ ਦਿਖਾਇਆ ਕਿ ਨਹੀਂ ਤੈਨੂੰ ਵਧੀਆ ਚੀਜ਼ ਸਾਫ਼ ਕਿਉਂ ਨਹੀਂ ਕਰਦੇ ਇੱਥੇ ਹੈਗਾ ਜੀ ਮਹਿਮਾਨਖਾਨਾ ਇੱਥੇ ਪਹਿਲੇ ਕੁਰਸੀਆਂ ਟੇਬਲ ਲੱਗਦੇ ਹੋਣੇ ਹਨਾ ਓਏ ਵਿਆਹ ਵਿਊ ਦਾ ਸਿਸਟਮ 'ਚ ਮਹਿਮਾਨਖਾਨਾ ਬਣਾਇਆ ਹੋਣਾ ਆਓ ਤੇ ਇੱਥੇ ਰਹੋ ਹੁੰਦੇ ਇੱਥੇ ਵਿਚਾਰੇ ਕਬੂਤਰ ਹੀ ਹੈਗੇ ਬਸ ਇੱਧਰ ਉੱਥੋਂ ਵੀ ਆਏ ਆ ਜਪਾਨ ਦੇ ਜਪਾਨ ਨਹੀਂ ਹੋਰ ਨੇਪਾਲ ਦੇ ਇੱਧਰ ਵੀ ਵੇਖ ਲਾ ਪਰ ਫੁੱਲਾਂ ਦੀ ਕਿੰਨੀ ਵਧੀਆ ਡਿਟੇਲ ਹੈ ਸਾਰੀ ਹਨਾ ਮਤਲਬ ਕਿਸੇ ਵੀ ਪਾਸੇ ਕਮੀ ਨਹੀਂ ਛੱਡੀ ਸਾਰੇ ਬੰਨੇ ਪੂਰਾ ਹੀ ਡਿਜ਼ਾਇਨ ਸੇਮ ਹੀ ਬਸ ਪੱਥਰ ਚੇਂਜ ਹੀ ਇਹਦਾ ਪੱਥਰ ਹੋਰ ਹੀ ਅਤੇ ਆਪਾਂ ਹੁਣ ਇੱਥੋਂ ਚੱਲੇ ਹਾਂ ਬਾਹਰ ਨੂੰ ਕਾਫੀ ਟਾਈਮ ਹੋ ਗਿਆ ਫੋਟੋ ਫੋਟੋ ਖਿੱਚ ਲਈਆਂ ਵੀਡੀਓ ਬਣਾ ਲਈਆਂ ਆਪਾਂ ਅਤੇ ਹੁਣ ਜਾਂਦੇ ਹਾਂ ਇੱਥੋਂ ਜਾਣਾ 2 ਕਿਲੋਮੀਟਰ ਦਾ ਰਸਤਾ ਹੈਗਾ ਇਹ ਪੂਰਾ ਕਵਰ ਕਰਨਾ ਹੁੰਦਾ ਪੈਦਲ ਸਾਰਾ ਘੁੰਮ ਫਿਰ ਕੇ ਅਤੇ ਹੁਣ ਤਾਜ ਮਹਿਲ ਨੂੰ ਬਾਏ ਬਾਏ ਕਹਿਣ ਦਾ ਟਾਈਮ ਆ ਗਿਆ ਅਤੇ ਇੱਧਰੋਂ ਇਹ ਪਾਰਕ ਕਿੰਨੀ ਵਧੀਆ ਵਧੀਆ ਗਾਰਡਨ ਹੈਗੇ ਯਾਰ ਮੈਂ ਤਾਂ ਵੇਖ ਕੇ ਹੈਰਾਨ ਰਹਿ ਗਿਆ ਹੈਰਾਨ ਹੋ ਹੈਗੀ ਆ ਹੈਰਾਨ ਹੀ ਹੋਣ ਦਿਆਂ ਮੈਂ ਕਿੱਡੇ ਕਿੱਡੇ ਵੱਡੇ ਦਰਖਤ ਪੁਰਾਣੇ ਇਹ ਕਾਹਦੇ ਗਵਾ ਨੇ ਕਿ ਰਾਜਾ ਉਹ ਤੁਰਿਆ ਫਿਰਦਾ ਉਹ ਗੁੱਲੀ ਡੰਡਾ ਖੇਡਣ ਦਾ ਰਾਜਾ ਇੱਧਰ ਵਰਕਰ ਕੰਮ ਕਰ ਰਹੇ ਨੇ ਆਪਣਾ ਤਾਜ ਮਹਿਲ ਨੂੰ ਧੋਣ ਦੀ ਤਿਆਰੀ ਚੱਲ ਰਹੀ ਹੈ ਹੁਣੇ ਗੱਲ ਕਰਨ ਨਹੀਂ ਆਪਣਾ ਤਾਜ ਮਹਿਲ ਧੋਣ ਦਾ ਕੌਣ ਹੋਣਾ ਬਸ ਇਹੀ ਲੋਕ ਧੋਂਦੇ ਹੋਣੇ ਸਾਹਮਣੇ ਪੀਲੀਆਂ ਟੋਪੀਆਂ ਵਾਲੇ ਵੱਖਰੀ ਕੰਪਨੀ ਦੇ ਆਏ ਨੇ ਬੰਦੇ ਇਹ ਸਫਾਈ ਵਾਸਤੇ ਆਏ ਇਨਸਪੈਕਸ਼ਨ ਵਾਲੇ ਹੈਗੇ ਆ ਇਹ ਸਫਾਈ ਵਾਲੇ ਨੇ ਇਹ ਬਾਹਰੋਂ ਟੀਮ ਆਉਂਦੀ ਹੈ ਜਦੋਂ ਸਫਾਈ ਕਰਨ ਆਉਂਦੀ ਹੈ ਇਹਦਾ ਮੈਪ ਬਣਿਆ ਹੋਇਆ ਤਾਜ ਮਹਿਲ ਦਾ ਇਹ ਆਪਾਂ ਆ ਲਿਆ ਇੱਕ ਅਤੇ ਨਾਲ ਇੱਕ ਛੋਟਾ ਲਿਆ ਇੱਧਰ ਫੋਟੋਆਂ ਆਪਣੀਆਂ ਆ ਗਈਆਂ ਜਿਹੜੀਆਂ ਆਪਾਂ ਕਰਾਈਆਂ ਸੀ ਮੇਰੀ ਦਿਖਾ ਮੇਰੀ ਗੈਪ ਕਰਤੀ ਹੁਣ ਇਹਨੇ ਟੇਢੀ ਖਿਚਾ ਲਈ ਮੈਂ ਸਿੱਧੀ ਖਿਚਾਈ ਪਰ ਮੈਂ ਫਿਰ ਵਧੀਆ ਆ ਜਾਣਾ ਫੋਟੋ ਵਧੀਆ ਆ ਗਈਆਂ ਵਾ ਅਤੇ ਇੱਧਰ ਆਪਾਂ ਵੀ ਲੈ ਲਿਆ ਲਾਈਟ ਵਾਲਾ ਨਹੀਂ ਮਿਲਿਆ ਉਹਦੇ ਕੋਲ ਲਾਈਟ ਵਾਲਾ ਹੈਗਾ ਨਹੀਂ ਆਹੀ ਠੀਕ ਹੈ ਆਪਾਂ ਕੋਈ ਇੱਕ ਨਾਲ ਛੋਟਾ ਚੱਲਾ ਅਤੇ ਆਪਾਂ ਹੁਣ ਆ ਗਏ ਹਾਂ ਇੱਥੋਂ ਬਾਹਰ ਇੱਧਰ ਸਾਰੇ ਜਣੇ ਹੋਲੀਆਂ ਖੇਡਣ ਦੇ ਨਿਆਣੇ ਉਹਨਾਂ ਨੇ ਸਾਨੂੰ ਡਰ ਆ ਕਿ ਰੰਗ ਨਾ ਪਵੇ ਛਿੱਤਰ ਖਾਊਗਾ ਕਿ ਨਹੀਂ ਖਾਊਗਾ ਜੀ ਕਿੱਡੇ ਰੰਗੇ ਪਏ ਹੁਣ ਆਪਾਂ ਚੱਲੇ ਹਾਂ ਰੂਮ 'ਚ ਉੱਥੇ ਚੈੱਕਆਊਟ ਕਰਾਂਗੇ ਅਤੇ ਜਾਵਾਂਗੇ ਆਪਣੇ ਸਟੇਸ਼ਨ 'ਤੇ ਜਾਣਾ ਮਥੁਰਾ ਸਟੇਸ਼ਨ ਇੱਥੋਂ ਫਿਰ ਸਾਨੂੰ ਵਾਪਸ ਜਾਣਾ ਪੈਣਾ ਮਥੁਰਾ ਕਿਉਂਕਿ ਇੱਥੋਂ ਅੰਮ੍ਰਿਤਸਰ ਦੀ ਸਿੱਧੀ ਟ੍ਰੇਨ ਨਹੀਂ ਮਿਲਦੀ ਇੱਧਰ ਬੀਬੀਆਂ ਹੋਲੀ ਮੰਗਣ ਆਈਆਂ ਹੋਲੀ ਮੰਗਣ ਨਹੀਂ ਆਈਆਂ ਉਹਨਾਂ ਕੀਰਤਨ ਕੁਰਤਨ ਕਰਨਾ ਕੀਰਤਨ ਕਰਨਾ ਯਹਾਂ ਪੇ ਕੀਰਤਨ ਕਰਨਾ ਯਹਾਂ ਪੇ ਹੋਲੀ ਅੱਛਾ ਰੰਗ ਲਗਾਉਣੇ ਆਤੇ ਸਾਰੇ ਓਕੇ ਰੰਗਣ ਆਈਆਂ ਜੀ ਮੈਨੂੰ ਲੱਗਾ ਹੋਲੀ ਮੰਗਣ ਆਈ ਹੋਲੀ ਦੇ ਦੋ ਇੱਧਰ ਆਪਣਾ ਹੋਟਲ ਲੋਇਲ ਆਪਣਾ ਰੂਮ 207 ਨੰਬਰ ਗੰਦ ਹੀ ਪੂਰਾ ਪਾਇਆ ਟੀਵੀ ਚੱਲਦਾ ਨਹੀਂ ਉੱਧਰ ਸ਼ੀਸ਼ਾ ਵੀ ਲੱਗਾ ਆਪਾਂ ਹੁਣ ਇੱਥੋਂ ਚੱਲੇ ਹਾਂ ਚੈੱਕਆਊਟ ਕਰਤਾ ਆਪਾਂ